ਫਿਲਹਾਲ ਮੈਂ ਜਰਾ ਢੋਲੀ ਸਾਹਿਬ ਨੂੰ ਪੁੱਛਾਂ ਕਿ ਹੁਣ ਦੱਸੋ ਮਸਲਾ ਕੀ ਹੈ, ਕੀ ਹੋਇਆ ਤੁਹਾਨੂੰ, ਕਿੱਥੇ ਗਿਆ ਤੁਹਾਡਾ ਢੋਲ? ਸਰ ਜਦੋਂ ਅਸੀਂ ਢੋਲ ਵਜਾ ਰਹੇ ਸੀ, ਅਸੀਂ ਕਿੰਨੇ 70 ਜਣੇ ਵਜਾਉਂਦੇ ਹੋ ਇਕੱਠੇ? ਮੈਂ ਤੇ ਮੇਰਾ ਫਾਦਰ ਸਾਹਿਬ, ਨਾਲ ਮੇਰੇ ਚਾਚੇ ਦਾ ਮੁੰਡਾ। ਅੱਛਾ, ਉਹ ਵੀ ਤਿੰਨ ਢੋਲ ਇਕੱਠੇ ਲੈ ਜਾਂਦੇ ਨੇ? ਮੇਰੇ ਚਾਚੇ ਦੇ ਮੁੰਡੇ ਨੇ ਇੱਕ ਗਧਾ ਰੱਖਿਆ ਹੋਇਆ ਸੀ। ਅੱਛਾ ਅੱਛਾ, ਉਹ ਗਧੇ ਤੇ ਚੜ ਕੇ ਵੀ ਜਾਂਦਾ? ਨਹੀਂ, ਉਹਨਾਂ ਦੇ ਲੱਤ 'ਚ ਥੋੜੀ ਨੁਕਸ ਸੀ। ਅੱਛਾ, ਉਹ ਗਧੇ ਤੇ ਬਹਿ ਕੇ ਵੀ ਜਾਂਦਾ? ਹਾਂ, ਗਧੇ ਨੇ ਵੀ ਨਾ ਕਰਤੀ, ਕਹਿੰਦਾ ਮੈਂ ਗਧੇ ਨੂੰ ਉੱਤੇ ਨਹੀਂ ਪਾਉਣਾ। ਅੱਛਾ ਅੱਛਾ, ਹੈ ਕੀ ਕਰ ਰਿਹਾ? ਅੱਛਾ, ਕੌਣ ਹੀ ਗਧਾ ਹੈ, ਕੌਣ ਹੀ ਤਿੰਨਾਂ 'ਚੋਂ ਤੁਹਾਡੇ 'ਚੋਂ? ਗਧੇ ਨੂੰ ਲੱਗਾ ਮੈਂ ਉੱਪਰ ਗਧਾ ਨਹੀਂ ਪਾਉਣਾ। ਅੱਛਾ, ਆਪਣੇ ਚਾਚੇ ਦੇ ਮੁੰਡੇ, ਉਹਨੇ ਤੇਰੇ ਚਾਚੇ ਦੇ ਮੁੰਡੇ ਨੂੰ ਗਧਾ ਸਮਝ, ਗਧਾ ਸਮਝਾ? ਮੈਂ ਐਸਾ ਤੀਰ ਵਾਲਾ ਗੱਲਬਾਤ ਆ ਮੇਰੀ, ਛੋਟੇ ਤੀਰ ਕਮਾਨ ਵਰਗਾ ਦਾ ਮੂੰਹ ਹੈ। ਗੱਲ ਕਰਦਾ ਕਰਦਾ ਤੁਸੀਂ ਇਹਦੇ ਦੁਆਲੇ ਕਿੱਧਰ ਹੋ ਗਏ? ਮੈਨੂੰ ਚੇਤਾ ਆ ਗਿਆ। ਅੱਛਾ ਅੱਛਾ, ਚੇਤਾ ਨਵਾਂ ਪੁਆਇਆ ਹੋਣਾ ਨਾ ਮਾਰਕੀਟ 'ਚੋਂ ਤੋਂ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਤੁਸੀਂ? ਠੀਕ ਹੋ? ਬਹੁਤ ਵਧੀਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਹੋ? ਹਾਂਜੀ, ਪਾਲੀ ਜੀ ਨੂੰ ਸਤਿ ਸ਼੍ਰੀ ਅਕਾਲ, ਸਾਰੇ ਸੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋਰ ਸੇਤਾ? ਠੀਕ ਹੈ ਜੰਡ ਜੀ? ਹਾਂਜੀ, ਠੀਕ ਠਾਕ ਹਾਂ। ਮੈਂ ਤਾਂ ਆਈ ਸ਼ੁਕਰ ਕਰਦੀ ਵਿੱਚ ਕਾਲ ਜਿਹੜੀ ਮੇਰੀ ਲੱਗੀ ਤਾਂ ਹੈ, ਉਹ ਜਿਹਦਾ ਜੋ ਪ੍ਰੋਗਰਾਮ ਵੀ ਭੈਣ ਜੀ ਦੱਸਦੀ ਗਈ ਉਹੀ ਮੇਰੀ ਆ। ਮੈਂ ਕੀ ਦੱਸਾਂ, ਦੱਸੋ ਤੁਸੀਂ ਪ੍ਰੋਗਰਾਮ ਨੂੰ ਪਿਆਰ ਹੀ ਇੰਨਾ ਕਰਦੇ ਹੋ, ਹਿੱਟ ਹੀ ਇੰਨਾ ਕਰਤਾ, ਸੁਪਰ ਹਿੱਟ ਕਰਤਾ ਸ਼ੋ, ਤੇ ਲੋਕ ਫੋਨ ਤੇ ਫੋਨ ਕਰਦੇ ਆ, ਮਤਲਬ ਘੱਟੋ ਘੱਟ 500-600 ਕਾਲਸ ਆ ਰਹੀਆਂ ਹੁੰਦੀਆਂ। ਹੁਣ ਉਹਦੇ ਵਿੱਚੋਂ ਪੂਰੇ ਸ਼ੋ ਦੇ ਵਿੱਚ ਗੱਲ ਵੀ ਕਰਨੀ, ਆਪਣਾ ਵੀ ਬੋਲਣਾ, ਹੈਨਾ? ਤੇ ਉਹ ਫਿਰ ਮੈਂ ਇੰਨਾ ਕਿ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜੇ ਕਾਲ ਤੁਸੀਂ ਲੈਣੀ ਥੋੜੀ ਜਿਹੀ, ਯਾਨੀ ਥੋੜੀ ਜਿਹੜਾ ਘੱਟ ਲੈ ਲਿਆ, ਟਾਈਮ ਘਟਾ ਦਈਏ, ਟਾਈਮ ਘਟਾ ਦਈਏ, ਹੈਨਾ? ਹਾਂ, ਬਸ ਇਹ ਗੱਲ ਮੈਂ ਦੇਖੀ ਆ, ਬਹੁਤ ਬਹੁਤ ਸ਼ੁਕਰੀਆ ਆਂਟੀ ਜੀ, ਆਪਣਾ ਆਸ਼ੀਰਵਾਦ, ਆਪਣਾ ਪਿਆਰ ਸਾਨੂੰ ਏਦਾਂ ਹੀ ਦਿੰਦੇ ਰਹਿਣਾ, ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਹੀ ਤੁਰੇ ਫਿਰਦੇ ਆਪਾਂ, ਉਦਾਂ ਦਾ ਸੈਲਰੀ ਟਾਈਮ ਤੇ ਹੀ ਹੈ ਸਾਡੇ। ਆਪਸ ਚ ਥੋੜਾ ਜਿਹਾ ਇਮੋਸ਼ਨ ਵੀ ਤੇ ਅਟੈਚ ਹੋਈ ਜਾਂਦੇ। ਹਾਂ ਭੈਣ, ਮੇਰਾ ਵੀ ਨੀ ਲੱਗਾ ਫੋਨ, ਭੈਣ ਮੈਂ ਇੱਕ ਘੰਟੇ ਦੀ ਲਾਈ ਹੋ, ਪਾਣੀ ਦਾ ਏਡਾ ਬਦਤਮੀਜ਼ ਹੋ ਗਿਆ, ਫੋਨ ਨੀ ਚੱਲਦਾ ਸਾਡਾ। ਨਹੀਂ ਨਹੀਂ, ਮੈਂ ਕਿਹਾ ਜੇ ਭੈਣ ਸੱਚੀ ਨੇੜੇ ਹੁੰਦੀ ਤੁਸੀਂ ਤਾਂ ਸ਼ਾਮੀ ਅਫਸੋਸ ਕਰਨ ਚੱਲ ਜਾਣਾ, ਭੈਣ ਮੇਰਾ ਵੀ ਨੀ ਚੱਕਿਆ ਫੋਨ, ਪਾਲੀ ਬੜਾ ਖਰਾਬ ਹੈ। ਚਲੋ ਕੋਈ ਨੀ, ਕੋਈ ਨੀ ਜੀ, ਪਰਮਾਤਮਾ ਪਰਮਾਤਮਾ ਤੁਹਾਨੂੰ ਏਦਾਂ ਹੀ ਹੱਸਦਾ ਰੱਖੇ, ਖੁਸ਼ ਰੱਖੇ। ਅੰਮ੍ਰਿਤਸਰ ਗਏ? ਹਾਂਜੀ ਹਾਂਜੀ ਹਾਂਜੀ, ਗਏ ਜੀ, ਗਏ। ਮੈਂ ਬਾਬਾ ਦੀਪ ਸਿੰਘ ਦੇ ਗੁਰਦੁਆਰੇ, ਮੈਂ ਇਹਦੇ ਵਰਗਾ ਇੱਕ ਦੇਖਿਆ ਫਰਵਰੀ ਚ। ਹਾਂਜੀ ਹਾਂਜੀ, ਫਰਵਰੀ ਚ ਦੇਖਿਆ ਸੀ ਮੈਂ। ਹਾਂਜੀ, ਫਰਵਰੀ ਦੇਖੇ ਮੈਂ, ਮੇਰੇ ਹਸਬੈਂਡ ਨੂੰ ਗਿਆ, ਮੈਂ ਕਿਹਾ ਜਿਉਣਾ ਲੱਗਦਾ। ਹਾਂਜੀ ਹਾਂਜੀ, ਉਦੋਂ ਜਾਂਦਾ ਹੁੰਦਾ ਅੰਮ੍ਰਿਤਸਰ ਸਟੇਸ਼ਨ ਤੇ ਚੱਪਲਾਂ ਚੁੱਕਣ, ਉਦੋਂ ਮੈਂ ਉੱਥੇ ਨਹੀਂ ਜੀ, ਹਾਂ ਚੱਪਲਾਂ ਚੁੱਕਣ ਨਹੀਂ ਜਾਂਦਾ। ਹਾਂ, ਚੱਪਲਾਂ ਖਾਣ। ਹਾਂਜੀ, ਕਿੱਥੇ ਗਿਆ ਸੀ ਤੂੰ ਅੰਮ੍ਰਿਤਸਰ? ਹਾਂਜੀ ਹਾਂਜੀ, ਉਹ ਗੋਲਡਨ ਟੈਂਪਲ ਜੀ ਗਿਆ ਸੀ, ਮਤਲਬ ਚੱਪਲਾਂ ਚੁੱਕਣ ਨਹੀਂ ਗਿਆ। ਹਾਂਜੀ, ਮੈਂ ਤਾਂ ਦੇਖਿਆ ਉੱਥੇ, ਮੈਂ ਦੇਖਿਆ ਹੋਣਾ ਫਰਵਰੀ ਫਰਵਰੀ ਨਹੀਂ, ਉਹ ਕੋਈ ਹੋਰ ਹੋਣਾ ਜੀ, ਕੋਈ ਹੋਰ ਹੋਣਾ, ਮਤਲਬ ਕੋਈ ਪਤਾ ਨਹੀਂ। ਨਹੀਂ, ਪਤਾ ਕੀ ਆਂਟੀ ਜੀ, ਇਹਦੇ ਕਰਕੇ 150-200 ਉਤਰੇ ਹੋਏ ਉੱਥੋਂ ਦੀ, ਤੇ ਉਹ ਸਾਰੇ ਫਿਰਦੇ ਰਹਿੰਦੇ ਅਲੱਗ ਅਲੱਗ ਜਗ੍ਹਾ ਤੇ, ਕੋਈ ਅੰਮ੍ਰਿਤਸਰ ਦੇਖ ਜਾਂਦਾ ਕੁਛ ਨਹੀਂ। ਸਰ, ਇਹਨਾਂ ਦਾ ਮੇਲਾ ਵੀ ਅਲੱਗ ਹੀ ਹੁੰਦਾ ਫਿਰ? ਹੈ, ਇਹਨਾਂ ਦਾ ਮੇਲਾ ਵੀ ਅਲੱਗ ਹੀ ਹੁੰਦਾ? ਬੜੀ ਚਿੜ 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 ਮੇਲੇ ਹੁੰਦੇ ਨੇ ਦੇ, ਕੀ ਹੁੰਦੇ ਆ? ਬੜੇ ਨਿੱਕੇ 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 ਮੇਲੇ ਹੁੰਦੇ ਨੇ ਦੇ, ਨਿੱਕੇ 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 ਮੇਲੇ ਕਿਹੜੇ ਹੁੰਦੇ? ਨਿੱਕੇ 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 ਬੜੇ ਬੜੇ ਕਿਊਟ ਕਿਊਟ, ਉੱਥੇ ਦੇ ਨਿੱਕੇ ਮੋਹ ਤੇ ਖੂਨ ਦੇ ਆ, ਨਹੀਂ ਬੜੇ ਬੜੇ ਮਜ਼ੇ ਲੈਂਦੇ ਨੇ, ਬੜੇ ਨਿੱਕੇ ਨਿੱਕੇ ਮੇਲੇ ਹੁੰਦੇ, ਬੜੇ ਟਾਈਮ 'ਚ ਖਤਮ ਹੋ ਜਾਂਦੇ। ਸਰ, ਇਹਨਾਂ ਦੇ ਮੇਲੇ ਤੇ ਦੋ ਹੀ ਨਾ ਹੋ ਸਕਦੇ, ਕੀ? ਚਾਹੇ ਛੋਟਾ ਮੇਲਾ, ਚਾਹੇ ਬੌਣਾ ਮੇਲਾ। ਬਹੁਤ ਅੱਛੇ, ਇੰਨੀ ਦੇਰ 'ਚ ਤੂੰ ਇਹੀ ਸੋਚਿਆ? ਮੈਂ ਕੀ ਕਰਾਂ ਇਨਵੋਲਵਮੈਂਟ, ਡੁੰਮ ਡੁੰਮ। ਹੈਲੋ ਹੈਲੋ, ਹਾਂਜੀ ਹਾਂਜੀ, ਤੇ ਸ਼ੋਰ ਹੁਣ ਮੈਂ ਉਹੀ ਕਰਨ ਲੱਗਾ, ਤੁਹਾਡੀ ਗੱਲ ਤੁਹਾਡੀ ਗੱਲ ਨੂੰ ਮੈਂ ਮੰਨਣ ਲੱਗਾ, ਤੇ ਤੁਹਾਡੇ ਨਾਲ ਘੱਟ ਗੱਲ ਕਰਕੇ ਅਗਲੇ ਕਾਲਰ ਨਾਲ ਗੱਲ ਕਰ ਲੂੰਗਾ। ਹਾਂਜੀ ਹਾਂਜੀ, ਮੈਂ ਤਾਂ ਇਹੀ ਕਹਿੰਦਾ ਤੇ ਥੋੜੀ ਥੋੜੀ ਸਾਰਿਆਂ ਨੇ। ਠੀਕ ਹੈ ਜੀ, ਥੈਂਕ ਯੂ ਥੈਂਕ ਯੂ, ਮੈਂ ਪੂਰੀ ਗੱਲ ਵੀ ਨਹੀਂ ਸੁਣੀ ਫਿਰ, ਇੰਨਾ ਥੋੜਾ ਹੋ ਗਿਆ ਕਿ ਬੰਦਾ ਥੋੜਾ। ਹਾਂਜੀ, ਹੁਣ ਗੋਰੇ ਟੁੱਲੀ ਗੱਲ, ਇੱਕ ਮਿੰਟ ਪਹਿਲੇ ਆਂਟੀ ਜੀ ਲੋਕ ਮੈਨੂੰ ਪਹਿਲੇ ਝਿੜਕਾ ਸੁਣ ਲੈਂਦੇ, ਇਦਾਂ ਮੈਨੂੰ ਫਿਰ ਸਿੱਧਕ ਨਹੀਂ ਆਉਂਦਾ। ਹਾਂਜੀ ਆਂਟੀ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਸਾਰਿਆਂ ਨੂੰ? ਆਈ ਠੀਕ ਹੈ ਜੀ, ਤੁਸੀਂ ਸੁਣਾਓ?
ਬਸ ਆਪਣਾ ਸਭ ਕੁਝ ਠੀਕ ਹੈ ਤੇ ਭੈਣ ਤੂੰ ਗੁੱਸਾ ਨਾ ਕਰੀ ਇਹ ਪਾਲੀ ਮੇਰਾ ਵੀ ਨੀ ਫੋਨ ਚੱਕਦਾ ਤੇ ਗੁੱਸਾ ਨਾ ਕਰੀ ਤੇ ਭੈਣ ਮੈਂ ਪਹਿਲਾਂ ਹੀ ਤਿਆਰੀ ਸੀ ਮੈਂ ਕਿਹਾ ਆਂਟੀ ਤੋਂ ਝਟਕਾ ਖਾ ਲਵਾਂ ਮੈਂ ਵੀ ਮੈਂ ਕਿਹਾ ਪਾਲੀ ਕਹਿੰਦਾ ਜੇ ਕਿਤੇ ਗਵਾਂਢ ਗਵਾਂਢ ਲੱਗ ਗਿਆ ਹੁੰਦੀ ਨਾ ਤੇ ਉਹਨਾਂ ਦੇ ਘਰ ਚੱਲ ਜਾਣਾ ਸੀ ਭੈਣ ਮੇਰਾ ਵੀ ਫੋਨ ਚੱਕਦਾ ਤੂੰ ਗੁੱਸਾ ਨਾ ਕਰੀ ਮੈਨੂੰ ਤਾਂ ਡਰ ਲੱਗਦਾ ਕਿ ਕਿਸੇ ਦਿਨ ਮੈਂ 5-7 ਦਿਨ ਕਦੇ ਲਗਾਤਾਰ ਤੁਹਾਡਾ ਫੋਨ ਨਹੀਂ ਚੱਕਿਆ ਤੁਸੀਂ ਤਾਂ ਮਜ਼ਾਕਪੁਰ ਥਾਣੇ ਬਾਹਰ ਆ ਕੇ ਧਰਨਾ ਦੇ ਦੇਣਾ ਸਾਰੇ ਲੇਡੀਜ਼ ਨੇ ਆਏ ਹੈ ਸਰ ਦੇਖੇ ਤੈਨੂੰ ਆਂਟੀਆਂ ਨੇ ਯੂਨੀਅਨ ਬਣਾ ਲਈ ਹੈ ਚਿੜੀ ਟਿਕ ਪੀ ਬੱਚਾ ਧੱਕੇ ਨਾਲ ਵਾਲੀ ਚਿੜੀ ਸੁੱਟੀ ਆ ਹੁਣ ਤੂੰ ਇਸ ਵਾਰੀ ਦਿਖਣੀ ਨਹੀਂ ਹੋ ਸਰ ਨਹੀਂ 2 ਮਿੰਟ ਤਾਸ਼ ਖੇਡੀ ਜੀ ਉਹਨੇ ਚਿੜੀ ਓ ਯਾਰ ਸਾਰੇ ਖਰਾਬ ਨਾ ਕਰ 1 ਮਿੰਟ ਖਲੋ ਜਾ ਇੱਧਰ ਗੱਲ ਕਰ ਲੈਂਦੇ ਮੈਨੂੰ ਇਸ ਵਾਰੀ ਚਿੜੀ ਉੱਡਣਾ ਚਾਹੁੰਦੀ ਸੀ ਇਹ ਤਾਂ ਘਰ ਦੀ ਚਿੜੀ ਨਹੀਂ ਹੈ ਜਿਹੜੀ ਉੱਡਣਾ ਚਾਹੁੰਦੀ ਸੀ ਆਹੋ ਹਾਂਜੀ ਚਿੜੀ ਭੱਜ ਗਈ ਹੈ ਬਾਹਰ ਚਿੜੀ ਕਿ ਇਹ ਬਾਹਰ ਕਿਹਦੇ ਨਾਲ ਭੱਜੀ ਹੈ ਕੁਝ ਪਤਾ ਲੱਗਾ ਖਾਣਾ ਬਣਵਾਉਂਦੇ ਨਹੀਂ ਉਹ ਖਾਣਾ ਭੈੜਾ ਬਣੀ ਬੜਾ ਬਣਾਉਂਦੀ ਸੀ ਇਸੇ ਕਰਕੇ ਕਹਿੰਦੀ ਆਪਣੇ ਮੈਂ ਚਿੱਬੀ ਥਾਲੀ ਵਰਗਾ ਮੂੰਹ ਲੈ ਕੇ ਕਿਤੇ ਹੋਰ ਹੀ ਚੱਲ ਜਾਣਾ ਮੈਂ ਕਿਹਾ ਜਾ ਅੱਡੀ ਕੁੜੀਆਂ ਤਾਂ ਹੁੰਦੀਆਂ ਚਿੜੀਆਂ ਰਿਕਸ਼ਾ ਨਾ ਮਿਲਿਆ ਬੜਾ ਪੁਆੜਾ ਪੈ ਗਿਆ ਜੱਕੇ ਤੇ ਪਾੜੇ ਕੋਈ ਨਾ ਕੀਤਾ ਪਾਲੀ ਪੈਦਲ ਲੈ ਗਿਆ ਓਏ ਪਾਲੀ ਪੈਦਲ ਲੈ ਗਿਆ ਹਾਂ ਬਸ ਮੈਂ ਤਾਂ ਟੈਕਸੀ ਕਰਾਈ ਸੀ ਤੁਸੀਂ OTP ਨਹੀਂ ਦੱਸਿਆ ਤਾਂ ਕਰਕੇ ਨਹੀਂ ਪਹੁੰਚੇ ਅਸੀਂ ਨੰਬਰ ਲੈ ਲੈਣਾ ਸੀ ਜੁੱਤੀ ਦਾ ਹੀ ਹੈਂ ਵੱਡਾ ਨੰਬਰ ਤੂੰ ਉਹਦੇ ਵਿੱਚ ਬੈ ਕੇ ਜਾਣਾ ਨਹੀਂ ਜੁੱਤੀ ਪੂਰੀ ਨਹੀਂ ਨਾ ਹੈਲੋ ਹਾਂ ਬਸ ਇਹੀ ਆ ਮਾਵਾਂ ਬੱਚਿਆਂ ਨੂੰ ਕਹਿੰਦੀਆਂ ਪੁੱਤਰ ਖੁਸ਼ ਰਹੋ ਸਾਰੀ ਉਮਰ ਤੇ ਇਹ ਮਾਂ ਸਾਡੂ ਕਹਿੰਦੀ ਆ ਪੁੱਤਰ ਹੱਸੋ ਘੱਟ ਸਾਰੀਆਂ ਕੱਠੀਆਂ ਹੋ ਗਈਆਂ ਪਾਲੀ ਦੇ ਖਿਲਾਫ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡੀਆਂ ਸਾਰੀਆਂ ਜਿੰਨੀਆਂ ਵੀ ਲੇਡੀਜ਼ ਸਾਨੂੰ ਫੋਨ ਕਰਦੀਆਂ ਮੈਨੂੰ ਬਹੁਤ ਸਪੋਰਟ ਚਾਹੀਦੀ ਆ ਵਾਕਈ ਸਾਡੀ ਪੂਰੀ ਟੀਮ ਨੂੰ ਜਿੰਦਾਬਾਦ ਰਹਿਣ ਸਦਾ ਆਂਟੀਆਂ ਜਿਹੜਾ ਕਰਦੀਆਂ ਨੇ ਨਿਤ ਫੋਨ ਨਹੀਂ ਠੀਕ ਹੈ ਜੀ ਹਾਂਜੀ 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 ਮੈਂ ਦੇਖਣਾ ਕਦੀ ਕਦੀ ਮੈਂ ਨਾ ਕਰ ਪਾਵਾਂ ਤੁਸੀਂ ਸਾਂਭਲਿਓ ਗੱਲਬਾਤ ਗਾਂ ਤੋਂ ਰੋਟੀ ਬਣ ਗਈ ਨਾ ਪਲੇਟ ਚ ਪਾਓ ਮੈਂ ਆ ਗਿਆ ਜਰਾ ਆ ਗਿਆ ਪਲੇਟ ਚ ਪਾਓ ਜਰਾ